सब तो पहला ओही जिहड़ा पंजाब दे विच सब तो अहम मसला चल रहा है कि अपडेट ने जी हुण तक अमृतपाल सिंह ते उहदे साथियों दे खिलाफ जिहड़ी पुलिस ने कार्रवाई आरंभी है। अमृतपाल सिंह बारे बहुत सारिया रिपोर्ट आ रही है, सारिया रिपोर्ट एक दूसरी तो विलखण ने जी, पर इन्हां चो किसी की भी पुष्टि करनी औखी है। पुलिस कही जा रही है, दूसरे पास तो वध लोग इना कहते हैं जेडे ओ नेड़ वाले तो जी एवं झूठिया ने प्रचार जी, पर असल की अमृतपाल सिंह किथे है? जेडे तीन दिन कहते रहे कि ओ तो जी पहले दिन ही फड़ लिया सी पुलिस ने, ओ हुण जबान बंद करी जांदे आ क्योंकि जदों शाहबाद विच जाके रहा बलजीत कौर दे घर रहा, बलजीत कौर मनदी है कि मेरे घर रहा, ओहदा भरा मनदा कि साडे घर रहा, फिर जान लगिया कह गया कि मैं उत्तराखंड नूं निकल चलिया। ओहदे तों बाद हुण जे कोई इह आखे कि ओह तां जी उदन दा फड़िया, इह तां जां ओह बंदा मूर्ख है जां लोकां नूं मूर्ख बना रहा, इहनूं कोई मन नहीं सकदा, इस करके ओह हुण सारे चुप हो गए ने जी। दूसरा पासा यह है कि वह इथों जिस तरह भौंटनिया दे के पुलिस घुमाणिया दे के इधरों उधर लगातार गड्डिया बदलता रहा, वड्डी कार तो मोटरसाइकिल ते, मोटरसाइकिल तो स्कूटी ते, स्कूटी तो रेहड़े ते, फिर उत्ते थ्री व्हीलर ते, किसी थां तो पैदल भी पुल पार किया, यह सारा कुछ जो उन्हें किया जी, जां ते उह घबराया ना पिया भी फटाफट बदलता, जां उह तेज तरह रहना कि टैक्टिक्स के तौर ते बदलता, दोवे हालत च तो गल साफ है कि पुलिस के हाथ अजे तक नहीं है। अगली गल इस तरह यह है कि उन्हें यह आख्या कि मैं उत्तराखंड में चल जाना, यह खबर हरियाणे की पुलिस ने उत्तराखंड की पुलिस न भेज दी, उत्तराखंड की पुलिस ने सारे उत्तराखंड च कहता कि जो कित नजर आवे तो दसो, जे किसी ने पनाह दिती ठार दिती या पुलिस तो गल लगाई तो ओ NSA यानी नैशनल सिक्योरिटी एक्ट लागू हो जाऊगा जी, जे तुसीं फसना नहीं चाहते तो पुलिस नाल कोऑपरेट करो। इहदा मतलब कि उधरले पासे भी उहदे वास्ते सौखा काम नहीं, यह भी हो सकता बलजीत कौर नूं उत्तराखंड कह के ते आप जम्मू कश्मीर नूं निकल जाओगे, इदां दे बंदे दा कोई पता नहीं हुंदा बिहार चल जावे उत्थों विचों दी नेपाल नूं स्लिप करन दा यतन करे जी। अगली गल इह है कि इत्थे पंजाब दे विच जिहड़ियां दो चार थावां ते उहदे पक्ष च धरने लगे सी, उहदे पुलिस ने छकाते बंदे नूं लै गए, बंदिआं नूं फड़ के पुलिस लै गई, उन्हां च जिहड़े कुछ ज्यादा सख्त मिजाज सी उन्हां ते परचे दर्ज करते आ, बाकियां दा पुलिस ने आख्या कि असीं परचे पुरचे कोई नहीं करने जी, ते थोड़ा चिर रख के ते छड्ड देणे आ क्योंकि असीं नहीं चाहुंदे कि लोकां नूं बिना वजह तंग कीता जावे, उह जे छड्डे जाणगे बाद च किद्दां विहार करदे आ जे पता नहीं। इहदे तों अलावा अज इह खबर उत्थों आई आ झारखंड तों जी, अमृतपाल दे पक्ष विच उत्थे कुछ सिखां ने इक मुजहरा कीता सी और बड़ा तिखा मुजहरा सी, जिहड़े लोग मुजहरे सामने उहनां उत्ते कुछ नहीं किसी ने आख्या, जिहड़े मुजहरे दी अगवाई करन वाले सी जिन्हां ने ताल दित्ती सी ते बड़े सिंगड़ के उधर नूं पए सी उहनां सारिआं नूं इक इक करके ते पुलिस ने फड़ लिया ते उहनां तों पुछगिछ वी चल रही है, केस दर्ज करता ते जेल तों जाणगे जी, उह वी मामला गंभीर आ। मतलब जे उत्थे होया जिन्हां लोकां ने हरियाणे च इहो जिहा इकट्ठ दो थावां ते कीता सी क्रैकडाउन उहनां ते वी होवेगा, इदां दीआं अगड़ पिछड़े इन्नीआं कहानियां सामने आ रहीआं ने, इहनां चों कोई वी कहानी इहो जिहदी सुखनैब जी असीं पुष्टी कर सकदे होईए जी, ना असीं किसे खबर की पुष्टी करदे हां ना असीं किसे खबर नूं रद्द करदे हां जी। साडे सामने सब तों वड्डा सवाल इह आ कि जे इक तरफा तौर ते सरकार वाले पासिओं इहदीआं खबरां आउंदीआं वी होण ਤੇ ਅਮਰਤਪਾਲ ਦੇ ਪੱਖ ਚੋਂ ਕੋਈ ਤਾਂ ਬੋਲੇ, ਉਧਰੋਂ ਕੋਈ ਨੀ ਬੋਲ ਰਿਹਾ। ਕੱਲ ਦਿੱਲੀ ਤੋਂ ਇੱਕ ਟੀਮ ਆਈ ਸੀ, ਉਹਨਾਂ ਦੇ ਪਿੰਡ ਗਈ ਉਹਦੇ ਘਰ ਜੀ, ਉਹ ਟੀਮ ਨੇ ਅਮਰਤਪਾਲ ਦੇ ਬਾਪ ਨਾਲ ਥੋੜਾ ਟਾਈਮ ਲਾਇਆ ਤੇ ਉਹਦੀ ਮਾਂ ਨਾਲ ਕਾਫੀ ਲੰਮੀ ਪੁੱਛਗਿੱਛ ਕੀਤੀ। ਮਾਂ ਦੇ ਉੱਤੇ ਜ਼ਿਆਦਾ ਕੰਸਨਟ੍ਰੇਟ ਪੁਲਿਸ ਕਿਉਂ ਕਰ ਰਹੀ ਜੀ? ਇਹਦਾ ਮਤਲਬ ਕਿ ਪੁਲਿਸ ਸਮਝਦੀ ਹੈ ਕਿ ਜਿਹੜੀ ਮਾਂ ਵਾ ਉਹਨੂੰ ਜ਼ਿਆਦਾ ਇਨਫੋਰਮੇਸ਼ਨ ਆ, ਬਾਪ ਤੋਂ ਲੁਕਾਉਂਦਾ ਰਿਹਾ ਗੱਲ, ਉਹਦੀ ਘਰਵਾਲੀ ਨਾਲ ਵੀ ਪੁੱਛਗਿੱਛ ਕੀਤੀ ਕੋਈ ਘਰਵਾਲੀ ਤੋਂ ਵੀ, ਪਰ ਉਹ ਇੰਨੀ ਜ਼ਿਆਦਾ ਨਹੀਂ ਜੀ ਜਿੰਨੀ ਮਾਂ ਤੋਂ ਕੀਤੀ ਗਈ ਆ। ਅੱਛਾ, ਇਹ ਵੀ ਗੱਲ ਹੈ ਕਿ ਹੁਣ ਇਹ ਖਬਰਾਂ ਨਿਕਲਣ ਡਈਆਂ ਕਿ ਉਹਦੀ ਘਰਵਾਲੀ ਕਿਉਂਕਿ ਬ੍ਰਿਟੇਨ ਦੀ ਸਿਟੀਜਨ ਆ ਜੀ, ਇਸ ਕਰਕੇ ਉਹਨੇ ਅਪਲਾਈ ਕੀਤਾ ਸੀ ਬ੍ਰਿਟੇਨ ਦੀ ਸਿਟੀਜਨਸ਼ਿਪ ਵਾਸਤੇ ਪਰ ਫਰਵਰੀ ਚ ਕਰਤਾ ਸੀ ਜੀ, ਇਹ ਉਹਦਾ ਲੌਂਗ ਟਰਮ ਪਲਾਨ ਸੀ ਜਾਂ ਅਚਾਨਕ ਸੀ ਇਹ ਵੀ ਪਤਾ ਨਹੀਂ, ਤੇ ਇਸ ਗੱਲ ਦਾ ਵੀ ਪਤਾ ਨਹੀਂ ਕਿ ਸੱਚੀ ਮੁੱਚੀ ਕੀਤਾ
ਜਾਂ ਕਿਸੇ ਨੇ ਗਾਪੀ ਮਾਰੀ ਹੈ। ਵੈਸੇ ਜਿਹੜੇ CNN ਵਰਗੇ ਵੱਡੇ ਚੈਨਲ ਇਹੋ ਜਿਹੀ ਖਬਰ ਦਿੰਦੇ ਆ ਜੀ, ਉਹ ਗੱਪ ਦੇ ਉੱਤੇ ਖਬਰ ਨਹੀਂ ਦੇ ਸਕਦੇ। ਇੰਨਾ ਕੁਝ ਉਹਨਾਂ ਕੋਲ ਇਨਫੋਰਮੇਸ਼ਨ ਹੋਵੇਗੀ ਤਾਂ ਹੀ ਉਹਨਾਂ ਖਬਰ ਦਿੱਤੀ, ਨਹੀਂ ਤੇ ਏਦਾਂ ਉਹ ਖਬਰ ਦੇਣ ਵਾਲੇ ਹੈ ਨੀ। ਇਹ ਅਸਲ ਗੱਲ ਕੀ ਹੋਈ ਹੈ ਜੇ ਪਤਾ ਨੀ ਲੱਗ ਰਹੀ ਜੀ, ਏਦਾਂ ਦੀਆਂ ਬਹੁਤ ਸਾਰੀਆਂ ਨੇ। ਅੱਜ ਜਿਹੜੀ ਵੀਡੀਓ ਇੱਕ ਆ ਗਈ ਹੈ ਜਿਹਦੇ ਵਿੱਚ ਉਹ ਆਪਣੇ ਸਾਥੀਆਂ ਦੀ ਇੱਕ ਬਕਾਇਦਾ ਟ੍ਰੇਨਿੰਗ ਦੇ ਕੇ ਤੇ ਇੱਕ ਫੋਰਸ ਖੜੀ ਕਰ ਰਿਹਾ ਸੀ ਜੀ, ਉਹਨਾਂ ਨੂੰ ਬੁਲਟ ਪਰੂਫ ਜੈਕਟਾਂ ਸਾਰਾ ਕੁਛ ਜਿਸ ਤਰ੍ਹਾਂ ਗੱਲਾਂ ਕਰਦਾ, ਜਿਵੇਂ ਇਹਨਾਂ ਨੂੰ ਨੰਬਰ ਵੀ ਦਿੱਤੇ ਹੋਏ ਸੀ ਕਿ ਤੇਰਾ ਫੋਰਸ ਵਿੱਚ ਆਹ ਨੰਬਰ ਹੋ ਤੂੰ ਤੇਰਾ ਉਹ ਰੈਂਕ ਦਿੱਤੇ ਕਿ ਨਹੀਂ ਪਤਾ ਨੀ ਜੀ। ਉਹ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਨੇ ਜਿਵੇਂ ਉਹਦੇ ਦਿਮਾਗ ਵਿੱਚ ਸੁਪਨੇ ਬਹੁਤ ਵੱਡੇ ਸੀ ਜੀ, ਪਰ ਜਦੋਂ ਉਹੀ ਬੰਦਾ ਜਿਹੜਾ ਇਹ ਕਹਿੰਦਾ ਹੁੰਦਾ ਸੀ ਕਿ ਪੰਜਾਬ ਨੂੰ ਛੱਡ ਕੇ ਨੌਜਵਾਨਾਂ ਨੂੰ ਬਾਹਰ ਨੀ ਜਾਣਾ ਚਾਹੀਦਾ, ਜੇ ਉਹ ਆਪ ਬਰਤਾਨੀਆ ਦੀ ਸਿਟੀਜ਼ਨਸ਼ਿਪ ਵਾਸਤੇ ਸੱਚੀ ਮੁੱਚ ਉਹਨੇ ਅਪਲਾਈ ਕੀਤਾ ਹੋਵੇ ਤਾਂ ਉਹ ਵੀ ਗਲਤ ਹੈ। ਜਦੋਂ ਕਹਿੰਦਾ ਹੁੰਦਾ ਸੀ ਜਿਹਨੇ ਗ੍ਰਿਫ਼ਤਾਰ ਕਰਨਾ ਮੇਰੇ ਨੂੰ ਕਰ ਲਓ ਜੀ, ਤੁਸੀਂ ਪੱਕਾ ਹੀ ਲਿਖ ਲਓ ਕਿ ਸਾਰੇ ਪੰਜਾਬ ਚ ਕੋਈ ਵੀ ਪਰਚਾ ਦਰਜ ਹੋਵੇ ਤੇ ਮੇਰਾ ਨਾਂ ਪਾ ਲਿਆ ਕਰੋ, ਉਹ ਪੁਲਿਸ ਦੇ ਪਹਿਲੇ ਨਾਕੇ ਤੋਂ ਇਸ ਤਰ੍ਹਾਂ ਭੱਜ ਗਿਆ। ਉਹਦੇ ਤੋਂ ਲੋਕਾਂ ਵਿਚੋਂ ਦਾ ਜਿਹੜਾ ਪਹਿਲਾ ਇਮੇਜ ਬਣ ਰਿਹਾ ਸੀ ਜੀ, ਉਹ ਇਮੇਜ ਹੁਣ ਨਹੀਂ ਰਹਿ ਗਿਆ। ਇਹ ਵੀ ਹਾਲਤ ਹੈ ਜੀ, ਉਹਦੇ ਖਿਲਾਫ਼ ਜਿਹੜਾ ਪਹਿਲਾ ਕੇਸ ਦਰਜ ਹੋਇਆ ਸੀ ਉਹ ਤਾਂ ਜਲੰਧਰ ਦੇ ਗੁਰਦੁਆਰਾ ਮਾਡਲ ਟਾਊਨ ਦੀ ਗੁਰਦੁਆਰਾ ਕਮੇਟੀ ਨੇ ਕਰਾਇਆ ਸੀ, ਜੋ ਕਿ ਆ ਕੇ ਗੁਰਦੁਆਰੇ ਦੇ ਵਿਚ ਭੰਨ ਤੋੜ ਕੀਤੀ, ਮੇਜ਼ ਕੁਰਸੀਆਂ ਜਿਹੜੇ ਸੀ ਤੜਵਾ ਤੇ ਸਾੜ ਦਿੱਤੇ। ਉਹ ਜਿਹੜੀਆਂ ਪੁਰਾਣੀਆਂ ਵੀਡੀਓ ਨੇ ਉਹ ਸਾਰੀਆਂ ਕੱਢ ਕੇ ਉਹਨਾਂ ਚੋਂ ਇਹਦੇ ਸਾਥੀਆਂ ਦੇ ਜਿਹੜੇ ਤਿੱਖੇ ਸਾਥੀ ਆ ਉਹਨਾਂ ਦੇ ਚਿਹਰੇ ਪਛਾਣ ਪਛਾਣ ਕੇ ਇੱਕ ਪਿੱਛੋ ਦੂਜਾ ਕੇਸ ਬਣਾਏ ਜਾ ਰਹੇ ਫਟਾਫਟ ਜੀ। ਜਿਹੜੀ ਜਿਹੜੀ ਥਾਵਾਂ ਤੇ ਜਾਮ ਕੀਤੇ ਗਏ ਸੀ ਸੜਕਾਂ ਤੇ, ਉੱਥੇ ਜਾਮ ਕਰਨ ਵਾਲਿਆਂ ਨੂੰ ਪੁਲਿਸ ਬਹੁਤਾ ਨਹੀਂ ਤੰਗ ਕਰ ਰਹੀ, ਪਰ ਜਾਮ ਕਰਨ ਦੀ ਕਾਲ ਦੇਣ ਵਾਲਿਆਂ ਨੂੰ, ਅਗਵਾਈ ਕਰਨ ਵਾਲਿਆਂ ਨੂੰ, ਉਹਨਾਂ ਨੂੰ ਕੇਸ ਦਰਜ ਕਰ ਰਹੀ ਹੈ ਫੜ ਫੜ ਕੇ ਜੀ। ਏਦਾਂ ਹੀ ਕੁਛ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ ਸੀ, ਬੜਾ ਤਿੱਖਾ ਬੋਲਦੇ ਸੀ, ਸੱਦੇ ਵੀ ਦਿੰਦੇ ਸੀ। ਚਾਰ ਪੰਜ ਤਾਂ ਇਹੋ ਜਿਹੇ ਵੀ ਨਿਕਲੇ ਆ ਜਿਨ੍ਹਾਂ ਨੇ ਆਖਿਆ ਫਲਾਣੇ ਥਾਂ ਤੇ ਸੜਕ ਜਾਮ ਕਰਨੀ, ਖਾਲਸਾ ਜੀ ਪਹੁੰਚੋ ਤੇ ਆਪ ਉੱਥੇ ਗਏ ਨੀ, ਉਹ ਸ਼ਹਿਰ ਚ ਹੀ ਨੀ ਜੀ ਜਿੱਥੇ ਲੋਕਾਂ ਨੂੰ ਸੱਦਾ ਦਿੱਤਾ। ਉਹਨਾਂ ਲੋਕਾਂ ਦੇ ਉੱਤੇ ਜਿਹੜੇ ਕੇਸ ਦਰਜ ਹੁੰਦੇ ਪਏ ਆ ਉਹ ਸਾਰਿਆਂ ਨੂੰ ਪਤਾ ਹੈ ਕਿ ਕਿੱਦਾਂ ਹੋ ਰਿਹਾ। ਹੁਣ ਏਦਾਂ ਦੇ ਕੇਸਾਂ ਦੇ ਮਾਮਲੇ ਚ ਆਪ ਅੰਮ੍ਰਿਤਪਾਲ ਜਾਂ ਉਹਦਾ ਕੋਈ ਸਾਥੀ ਬੋਲਦਾ ਨੀ ਜੀ, ਸਾਰੀਆਂ ਇੱਕ ਤਰਫਾ ਖਬਰਾਂ ਆ ਰਹੀਆਂ ਨੇ। ਉਹ ਬਲਜੀਤ ਕੌਰ ਵਾਲੀ ਖਬਰ ਜਿਹੜੀ ਆ ਉਹ ਅਚਨਚੇਤ ਆ ਕਿ ਕਿੱਥੋਂ ਹਰਿਆਣਾ ਦੀ ਪੁਲਿਸ ਨੇ ਫੜ ਕੇ ਤੇ ਪੰਜਾਬ ਦੀ ਪੁਲਿਸ ਨੂੰ ਸੌਂਪ ਦਿੱਤੀ ਜੀ, ਜੇ ਪੰਜਾਬ ਵਾਲਿਆਂ ਫੜੀ ਹੁੰਦੀ ਤੇ ਆਖਣਾ ਸੀ ਕੇਸ ਝੂਠਾ ਪਾ ਦਿੱਤਾ। ਸੀਸੀਟੀਵੀ ਫੁਟੇਜ ਜਿਹੜੀ ਆ ਹਰਿਆਣੇ ਦੇ ਸ਼ਾਹਬਾਦ ਦੀ ਆ, ਸ਼ਾਹਬਾਦ ਅੰਬਾਲਾ ਟੱਪਦਿਆਂ ਸਾਰੀ ਆ ਜਾਂਦਾ ਜੀ, ਉਥੋਂ ਦੀ ਸੀਸੀਟੀਵੀ ਫੁਟੇਜ ਹੋਵੇ, ਕੁੜੀ ਉਥੋਂ ਦੀ ਹੋਵੇ, ਭਰਾ ਉਹਦਾ ਉੱਥੇ ਕੋਈ ਸਧਾਰਨ ਨੀ ਗਾ। ਐਸ ਡੀ ਐਮ ਦਫ਼ਤਰ ਦੇ ਵਿਚ ਐਸ ਡੀ ਐਮ ਦਾ ਲੀਡਰ ਹੈ ਜੀ, ਇਹਦਾ ਮਤਲਬ ਸਰਕਾਰ ਤੱਕ ਪਹੁੰਚ ਵਾਲਾ ਵੀ ਹੈ ਪਰਿਵਾਰ। ਉਸ ਕੁੜੀ ਦੇ ਫੜੇ ਜਾਣ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਐਸੀਆਂ ਚੱਲ ਰਹੀਆਂ ਜਿਨ੍ਹਾਂ ਦੇ ਜਵਾਬ ਨੀ ਮਿਲ ਰਹੇ, ਪਰ ਸਾਰੀਆਂ ਖ਼ਬਰਾਂ ਇੱਕ ਤਰਫਾ ਨੇ, ਜੇ ਦੂਜੀ ਕੋਈ ਹੈਗੀ ਆ ਤਾਂ ਦੂਸਰੀ ਤੇ ਦੱਸਣੀ ਚਾਹੀਦੀ। ਬਿਲਕੁਲ, ਇਹ ਵੀ ਗੱਲ ਹੈ ਜੀ ਕਿ ਸਪਸ਼ਟ ਹੋਵੇ ਸਥਿਤੀ। ਤੇ ਵਿਦੇਸ਼ਾਂ ਦੇ ਵਿਚ ਜਿਹੜੇ ਪ੍ਰਦਰਸ਼ਨ ਹੋਏ ਜੀ, ਭਾਰਤ ਸਰਕਾਰ ਇਹਨਾਂ ਦੇ ਖਿਲਾਫ਼ ਸਖ਼ਤ ਹੋ ਗਈ ਤੇ ਇਹਦਾ ਅਸਰ ਕੀ ਪੈ ਸਕਦਾ ਜੀ? ਹੁਣ ਇਹ ਪਹਿਲੀ ਵਾਰ ਹੈ ਕਿ ਕੋਈ ਰੋਸ ਪ੍ਰਦਰਸ਼ਨ, ਕੋਈ ਵਿਖਾਵਾ ਦੁਨੀਆ ਦੇ ਕਿਸੇ ਦੂਸਰੇ ਦੇਸ਼ ਚ ਹੋਇਆ ਹੋਵੇ ਤੇ ਪਰਚਾ ਉਹਦਾ ਦਰਜ ਭਾਰਤ ਵਿਚ ਕੀਤਾ ਜਾਵੇ ਜੀ। ਪਿਛਲੇ ਦਿਨਾਂ ਚ ਤਿੰਨ ਚਾਰ ਥਾਵਾਂ ਦੇ ਉੱਤੇ ਏਦਾਂ ਦੇ ਵਿਖਾਵੇ ਹੋਏ, ਪਹਿਲਾਂ ਤਾਂ ਆਸਟ੍ਰੇਲੀਆ ਚ ਦੋ ਤਿੰਨ ਥਾਵਾਂ ਤੇ ਜਾ ਕੇ ਭਾਰਤ ਦੇ ਕੌਂਸੁਲੇਟ ਤੇ ਭੰਨ ਤੋੜ ਕਰਵਾਈ ਗਈ, ਇੱਕ ਕੌਂਸੁਲੇਟ ਤੇ ਕੁਝ ਦਿਨਾਂ ਵਾਸਤੇ ਬੰਦ ਵੀ ਕਰਨਾ ਪਿਆ ਜੀ ਕਿਉਂਕਿ ਮੁੜ ਮੁੜ ਕੇ ਉੱਥੇ ਹਮਲਾ ਕਰਦੇ ਸੀ। ਅੱਛਾ, ਉੱਥੋਂ ਦੇ ਪ੍ਰਧਾਨ ਮੰਤਰੀ ਨਾਲ ਭਾਰਤ ਦੇ ਪ੍ਰਧਾਨ ਮੰਤਰੀ ਨੇ ਕਾਫ਼ੀ ਸਖ਼ਤੀ ਨਾਲ ਗੱਲ ਕੀਤੀ ਕਿ ਸਾਡੇ ਬੰਦਿਆਂ ਤੇ ਉੱਥੇ ਹਮਲੇ ਹੋ ਰਹੇ, ਤੁਹਾਡੀ ਸਰਕਾਰ ਰੋਕ ਨਹੀਂ ਰਹੀ, ਉਹਨੇ ਆਖਿਆ ਜੀ ਹੁਣ ਅਸੀਂ ਰੋਕਾਂਗੇ ਜੀ। ਦੂਸਰੀ ਘਟਨਾ ਸੀ ਬਰਤਾਨੀਆ ਦੀ, ਜਿੱਥੇ ਲੰਡਨ ਦੇ ਵਿੱਚ ਭਾਰਤ ਦੇ ਹਾਈ ਕਮਿਸ਼ਨ ਦੇ ਉੱਤੇ ਇੱਕ ਕਿਸਮ ਦਾ ਹਮਲਾ ਕੀਤਾ ਗਿਆ, ਬਹੁਤ ਸਾਰੀ ਭੀੜ ਲੈ ਕੇ ਗਏ। ਉਸ ਭੀੜ ਨੇ ਜਾ ਕੇ ਜਿਸ ਤਰ੍ਹਾਂ ਭਾਰਤ ਦੇ ਹਾਈ ਕਮਿਸ਼ਨ ਤੋਂ ਭਾਰਤ ਦਾ ਕੌਮੀ ਝੰਡਾ ਲਾ ਦਿੱਤਾ ਤੇ ਉਹਦੀ ਥਾਂ ਤੇ ਆਪਣਾ ਝੰਡਾ ਲਾਉਣ ਦਾ ਯਤਨ ਕੀਤਾ, ਸਟਾਫ ਨੇ ਆ ਕੇ ਬਦਲੇ ਰੋਕਿਆ ਰੱਖਿਆ ਤੇ ਪੁਲਿਸ ਨੇ ਉੱਥੋਂ ਵਾਲੀ ਨੇ ਕੋਈ ਦਖਲ ਹੀ ਨਹੀਂ ਦਿੱਤਾ। ਇਹਦੇ ਤੋਂ ਭਾਰਤ ਸਰਕਾਰ ਬਹੁਤ ਭੜਕੀ ਸੀ, ਇਹਨਾਂ ਨੇ ਬਰਤਾਨੀਆ ਦੇ ਹਾਈ ਕਮਿਸ਼ਨਰ ਨੂੰ ਸੱਦ ਕੇ ਆਖਿਆ ਕਿ ਤੁਸੀਂ ਕੀ ਕਰਦੇ ਪਏ ਹੋ ਜੇ ਸਾਡੇ ਇੱਥੇ ਹੋਵੇ, ਪਰ ਉਹਨਾਂ ਦਾ ਰਿਸਪਾਂਸ, ਉਹਨਾਂ ਦਾ ਅੱਗੋਂ ਪ੍ਰਭਾਵ ਬਹੁਤ ਟਾਲਣ ਵਾਲਾ ਸੀ। ਫਿਰ ਭਾਰਤ ਸਰਕਾਰ ਨੇ ਉਹ ਕੀਤਾ ਜਿਹੜਾ ਅੱਜ ਤੱਕ ਕਦੇ ਨਹੀਂ ਸੀ ਕੀਤਾ, ਇਹਨਾਂ ਨੇ ਦਿੱਲੀ ਦੇ ਵਿਚ ਜਿਹੜਾ ਬਰਤਾਨੀਆ ਦਾ ਹਾਈ ਕਮਿਸ਼ਨ ਹੈ ਉਹਦੇ ਉੱਤੇ ਜਿਹੜੀ ਸਿਕਿਉਰਿਟੀ ਲੱਗੀ ਸੀ ਉਹ ਵੀ ਹਟਾ ਦਿੱਤੀ, ਉੱਥੇ
PCR ਦੀ ਯਾਨੀ ਪੁਲਿਸ ਕੰਟਰੋਲ ਰੂਮ ਦੀ ਵੈਨ ਹਰ ਵਕਤ ਖੜੀ ਰਹਿੰਦੀ, ਉਹ ਵੈਨ ਵੀ ਉੱਥੋਂ ਚੁਕਵਾ ਦਿੱਤੀ ਤੇ ਉਹਦੇ ਤੋਂ ਬਾਅਦ ਚੁੱਪ ਵੱਟ ਲਈ ਕਿ ਠੀਕ ਹੈ ਜੇ ਤੁਸੀਂ ਏਦਾਂ ਕਰਦੇ ਆ ਤੇ ਅਸੀਂ ਵੀ ਏਦਾਂ ਕਰ ਦਿੰਦੇ ਹਾਂ। ਇਹ ਇੱਕ ਕਿਸਮ ਦਾ ਟਿਕ ਪਰ ਟੈਟ ਵਾਲੀ ਗੱਲ ਸੀ। ਇਹਦੇ ਤੋਂ ਬਰਤਾਨੀਆ ਚ ਸਿਗਨਲ ਗਿਆ ਤੇ ਬਰਤਾਨੀਆ ਦੀ ਸਰਕਾਰ ਨੇ ਜਿਹੜਾ ਉਹ ਪਹਿਲਾ ਮੁਜ਼ਾਹਰਾ ਹੋਇਆ ਸੀ ਜਿਹ ਚ ਭਾਰਤ ਦਾ ਝੰਡਾ ਜਾ ਕੇ ਲਾ ਦਿੱਤਾ ਸੀ, ਉਹਦੇ ਤੋਂ ਅਗਲੇ ਦਿਨ ਭਾਰਤ ਪੱਖੀ ਮੁਜ਼ਾਹਰਾ ਹੋਇਆ ਸੀ ਤੇ ਤੀਜੇ ਦਿਨ ਫੇਰ ਕੱਲ ਵੀਰਵਾਰ ਇਹਨਾਂ ਪਾਕਿਸਤਾਨੀਆਂ ਨੇ ਉੱਥੇ ਮੁਜ਼ਾਹਰਾ ਕਰਨ ਦਾ ਯਤਨ ਕੀਤਾ, ਪਰ ਇਸ ਵਾਰੀ ਬਰਤਾਨੀਆ ਦੀ ਪੁਲਿਸ ਭਾਰਤ ਦੇ ਰਿਐਕਸ਼ਨ ਦੇ ਦਬਾਅ ਥੱਲੇ ਸੀ ਉੱਥੋਂ ਦੀ ਸਰਕਾਰ ਤੇ ਉਹਨਾਂ ਨੇ ਸਖ਼ਤੀ ਨਾਲ ਆਖਿਆ ਕੋਈ ਹਾਈ ਕਮਿਸ਼ਨ ਦੇ ਲਾਗੇ ਨਹੀਂ ਜਾਵੇਗਾ, ਉਹਨਾਂ ਨੇ ਘੋੜ ਸਵਾਰ ਪੁਲਿਸ ਵਾਲੇ ਵੀ ਲੈਣ ਦੇ ਤਾਂ ਕਿ ਜੇ ਕੋਈ ਗੜਬੜ ਕਰੇ ਤੇ ਘੇਰਿਆ ਜਾ ਸਕੇ। ਜਿਹੜੇ ਉਸ ਬੰਦੇ ਨੇ ਉੱਥੇ ਜਾ ਕੇ ਝੰਡਾ ਲਾਇਆ ਸੀ ਉਹਨੂੰ ਬਰਤਾਨੀਆ ਦੀ ਪੁਲਿਸ ਗ੍ਰਿਫ਼ਤਾਰ ਕਰ ਚੁੱਕੀ ਆ, ਪਰ ਇਹਦੇ ਦੌਰਾਨ ਭਾਰਤ ਸਰਕਾਰ ਨੇ ਬਰਤਾਨੀਆ ਦੀ ਇਸ ਹੁਲੜਬਾਜੀ ਬਾਰੇ ਦਿੱਲੀ ਚ ਬਕਾਇਦਾ ਪਰਚਾ ਦਰਜ ਕਰ ਲਿਆ ਜਿਹਦੇ ਵਿਚ ਉੱਥੋਂ ਵਾਲੀਆਂ ਸਾਰੀਆਂ ਵੀਡੀਓ ਪਾ ਦਿੱਤੀਆਂ ਨੇ। ਉਹ ਵੀਡੀਓ ਸਾਰੀਆਂ ਸ਼ਾਮਿਲ ਕਰਨ ਦਾ ਮਤਲਬ ਇਹ ਹੈ ਕਿ ਉਹਨਾਂ ਚੋਂ ਜਿਹੜੇ ਇਹਦੇ ਚ ਆ ਗਏ ਅੱਗੇ ਤੋਂ ਹੁਣ ਤੱਕ ਕਹਿੰਦੇ ਸੀ ਕਿ ਸਾਡੀਆਂ ਕਾਲੀਆਂ ਸੂਚੀਆਂ ਖਤਮ ਕਰੋ, ਹੁਣ ਨਵੇਂ ਸਿਰੇ ਤੋਂ ਕਾਲੀ ਸੂਚੀ ਉਹਨਾਂ ਦੀ ਬਣੇਗੀ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਦਿਨਾਂ ਚ ਭਾਰਤ ਦੇ ਖਿਲਾਫ਼ ਪ੍ਰਦਰਸ਼ਨ ਤੋਂ ਅੱਗੇ ਵੱਧ ਕੇ ਕੁਝ ਤੋੜ ਫੋੜ ਤੱਕ ਦੀਆਂ ਕਾਰਵਾਈਆਂ ਚ ਹਿੱਸਾ ਲਿਆ। ਉਹ ਅਵਤਾਰ ਸਿੰਘ ਖੰਡਾ ਜਿਹੜਾ ਉਹਨੂੰ ਤੇ ਬਰਤਾਨੀਆ ਦੀ ਪੁਲਿਸ ਨੇ ਫੜ ਲਿਆ ਤੇ ਭਾਰਤ ਸਰਕਾਰ ਵੀ ਬਿਨਾਂ ਸ਼ੱਕ ਉਹਨੂੰ ਮਤਲਬ ਬਲੈਕ ਲਿਸਟ ਵੀ ਕਰੇਗੀ। ਇਹਦੇ ਤੋਂ ਇਲਾਵਾ ਸ਼ਾਇਦ ਉਹ ਪਹਿਲਾਂ ਹੀ ਬਲੈਕ ਲਿਸਟ ਹੈ ਜੀ ਪੰਨੂ ਸਾਹਿਬ, ਉਹ ਮੈਨੂੰ ਲੱਗਦਾ ਮੋਦੀ ਹੋਰਾਂ ਨੇ ਉਹਦਾ ਨਾਂ ਵੀ ਲਿਆ ਸੀ ਇੱਕ ਵਾਰ ਵਾਂਟਡ, ਮੈਂ ਵੀ ਉਹ ਚਰਚਾ ਚੱਲਦੀ ਪਈ ਲਿਆ ਸੀ ਪਰ ਮੈਨੂੰ ਯਾਦ ਨਹੀਂ ਆਉਂਦਾ ਉਹ ਕਿਹੜਾ ਹੋਵੇ ਜੀ। ਅੱਛਾ, ਓਦਾਂ ਕਈ ਪੁਰਾਣੇ ਬਲੈਕ ਲਿਸਟਡ ਬੰਦੇ ਸੀ ਜਿਹੜੇ ਉਹ ਅੱਜ ਕੱਲ ਸਰਕਾਰ ਦੇ ਕੋਲ ਵੀ ਆ ਕੇ ਬੋਲਦੇ ਪਏ, ਜਿਨ੍ਹਾਂ ਨੇ 1980-81 ਚ ਮੰਦਰਾਂ ਦੀਆਂ ਵਿਚ ਗਾਵਾਂ ਦੀਆਂ ਪੁੱਛਾਂ ਸੁੱਟੀਆਂ ਸੀ, ਉਹਨਾਂ ਚ ਇੱਕ ਬੰਦਾ ਹੁਣ ਤੱਕ ਬਰਤਾਨੀਆ ਦੇ ਵਿਚ ਧੜੱਲੇਦਾਰ ਤਰੀਕੇ ਨਾਲ ਭਾਰਤ ਵਿਰੋਧੀ ਪ੍ਰਚਾਰ ਕਰਦਾ ਸੀ। ਪਿਛਲੇ ਹਫ਼ਤੇ ਉਹ ਇੱਥੇ ਦਿੱਲੀ ਆਇਆ ਤੇ ਆ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਸਿਫਤਾਂ ਹੀ ਕਰੀ ਗਿਆ, ਪਤਾ ਨੀ ਕਿੰਨੀਆਂ ਕਰ ਦਿੱਤੀਆਂ। ਏਦਾਂ ਦੇ ਬੰਦੇ ਪਾਸਾ ਵੀ ਕਈ ਪਲਟ ਚੁੱਕੇ। ਹੁਣ ਇਹਨਾਂ ਨੇ ਛੱਡੋ, ਜਿਹੜਾ ਸਾਨ ਫਰਾਂਸਿਸਕੋ ਚ ਅਮੈਰੀਕਾ ਚ ਮੁਜ਼ਾਹਰਾ ਹੋਇਆ ਤੇ ਹਾਈ ਕਮਿਸ਼ਨ ਉੱਥੇ ਜਿਹੜਾ ਹੈਗਾ ਸੀ ਭਾਰਤ ਦਾ ਕੌਂਸਲੇਟ, ਉਹਦੇ ਉੱਤੇ ਜਾ ਕੇ ਜਿਸ ਤਰ੍ਹਾਂ ਆਪਣੇ ਨਾਅਰੇ ਲਿਖੇ ਤੇ ਜਿਹੜੀ ਹੁਲੜਬਾਜੀ ਕੀਤੀ ਗਈ ਪਰਚਾ ਤੇ ਉਹਦਾ ਵੀ ਭਾਰਤ ਤੇ ਦਰਜ ਹੋ ਗਿਆ ਤੇ ਭਾਰਤ ਸਰਕਾਰ ਨੇ ਉਹਦੇ ਬਾਰੇ ਅਮਰੀਕਾ ਨੂੰ ਆਖਿਆ ਕਿ ਇਹ ਨੀ ਅਸੀਂ ਬਰਦਾਸ਼ਤ ਕਰ ਸਕਦੇ। ਉਧਰ ਕੈਨੇਡਾ ਦੇ ਵਿਚ ਭਾਰਤ ਦੇ ਹਾਈ ਕਮਿਸ਼ਨ ਨਾਲ ਬਦਸਲੂਕੀ ਕੀਤੀ ਗਈ ਹੈ ਕਿਸੇ ਥਾਂ ਦੇ ਉੱਤੇ, ਉਹਨੇ ਉਹ ਫੰਕਸ਼ਨ ਵਿਚ ਗਿਆ ਸੀ ਉਹਦੇ ਨਾਲ ਜੋ ਕੁਛ ਹੋਇਆ ਉਹਦੇ ਤੋਂ ਵੀ ਭਾਰਤ ਸਰਕਾਰ ਕਾਫੀ ਨਾਰਾਜ਼ ਹੈ। ਸੋ ਇਹ ਸਮਝਣਾ ਚਾਹੀਦਾ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਜੋ ਕੁਛ ਹੁੰਦਾ ਰਿਹਾ ਤੇ ਸਰਕਾਰ ਚੁੱਪ ਕਰਕੇ ਵੇਖਦੀ ਰਹੀ, ਉਹ ਗੱਲ ਹੁਣ ਨੀ ਰਹਿਣੀ। ਹੁਣ ਤਾਂ ਭਾਰਤ ਸਰਕਾਰ ਏਦਾਂ ਲੱਗਦਾ ਜਿਵੇਂ ਨਾਲ ਦੀ ਨਾਲ ਹਰ ਗੱਲ ਦਾ ਹਿਸਾਬ ਕਰਨ ਦੇ ਰੌਂ ਵਿਚ ਹੈ ਤੇ ਉਹਨਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਵੀ ਇਹ ਕਹਿਤਾ ਕਿ ਜਾਂ ਤੁਸੀਂ ਕਰੋ ਜਾਂ ਅਸੀਂ ਕਰਾਂਗੇ। ਉਹ ਜਿਹੜੀ ਗੱਲ ਹੈ ਉਹ ਸਮਝਣੀ ਚਾਹੀਦੀ ਹੈ ਕਿ ਉਹਦੇ ਚ ਜਿਹੜੇ ਬਾਹਰ ਬੈਠੇ ਆ ਉਹਨਾਂ ਚ ਜਿਹੜੇ ਇਹੋ ਜਿਹੀ ਹੁਲੜਬਾਜ਼ੀ ਚ ਸ਼ਾਮਲ ਹੋਣਗੇ ਕੱਲ ਉਹਨਾਂ ਵਾਸਤੇ ਮੁਸ਼ਕਲਾਂ ਕਾਫੀ ਆ ਸਕਦੀਆਂ, ਉਹਨਾਂ ਵਾਸਤੇ ਨੀ ਉਹਨਾਂ ਦੇ ਪਰਿਵਾਰਾਂ ਵਾਸਤੇ ਵੀ ਆ ਸਕਦੀਆਂ ਜੀ।